The world needs to confront India's human rights record. India has seen a steep increase in human rights abuses against its citizens, which the international community has so far refused to call out. Regardless of its growing military and economic power, India must be held to account if rule of the law and the existing human rights regime are to be universally respected. 50,000 ਕ੍ਰਾਈਮ ਜਿਹੜੇ ਨੇ ਉਹ ਸ਼ਡਿਊਲ ਕਾਸਟ ਦੇ ਅਗੇਂਸਟ ਤੇ 8,272 ਜਿਹੜੇ ਨੇ ਉਹ ਸ਼ਡਿਊਲ ਟ੍ਰਾਈਬਸ ਦੇ ਅਗੇਂਸਟ ਕਮਿਟ ਕੀਤੇ ਗਏ। These numbers don't include cases of sexual violence perpetuated against women by men in higher caste, the victims of which are also prevented from accessing public service. व्यूअर्स वेलकम बैक टू प्रोग्राम। सो व्यूअर्स गलबात करन जा रहे हैं कि ऑर्गेनाइजेशन ऑफ वर्ल्ड पीस ने कहा है कि दुनिया के ਅੱਡ-ਅੱਡ मुल्कों वालों ਭਾਰਤ ਨੂੰ ਜਵਾਬਦੇਹ ਬਣਾਇਆ ਜਾਣਾ ਚਾਹੀਦਾ ਹੈ ਕਿ ਕਿਉਂਕਿ ਭਾਰਤ ਜ਼ਾਲਮਾਨਾ ਅੰਦਾਜ਼ ਵਿੱਚ ਇਨਸਾਨੀ ਹੱਕਾਂ ਦਾ ਘਾਣ ਕਰ ਰਿਹਾ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ ਸੁਣਨ ਲਈ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ? ਦੇਖੋ ਹੁਣ ਜਿਉਂ-ਜਿਉਂ ਹਿੰਦੂ ਤਵੀਆਂ ਦੇ ਜ਼ੁਲਮਾਂ ਦੀ ਕਹਾਣੀ ਬਾਹਰਲੇ ਮੀਡੀਆ ਰਾਹੀਂ ਦੁਨੀਆ ਤੱਕ ਪਹੁੰਚ ਰਹੀ ਹੈ, ਥੋੜ੍ਹੀ ਬਹੁਤ ਜਿਹੜੇ ਇਨਸਾਨੀ ਹਕੂਕਾਂ ਦੇ ਲਈ ਲੜਨ ਵਾਲੇ ਲੋਕ ਨੇ, ਆਵਾਜ਼ ਬੁਲੰਦ ਕਰਨ ਵਾਲੇ ਲੋਕ ਨੇ, ਉਹਨਾਂ ਨੇ ਇਸ ਦਾ ਨੋਟਿਸ ਲੈਣਾ ਸ਼ੁਰੂ ਕੀਤਾ ਹੈ। ਹਾਲਾਂ ਅਸੀਂ ਕਿਉਂਕਿ ਜੋ ਯੂਕਰੇਨ ਦੇ ਹਵਾਲੇ ਨਾਲ ਚੱਲ ਰਿਹਾ ਹੈ, ਜੋ ਹੁਣ ਤਾਈਵਾਨ ਦੇ ਹਵਾਲੇ ਨਾਲ ਚੱਲ ਰਿਹਾ ਹੈ, ਇਹ ਸਾਰੇ ਦੇ ਚੱਲਦਿਆਂ ਅਜੇ ਜਿਹੜੇ ਡਿਸੀਜਨ ਮੇਕਰ ਨੇ ਹਕੂਮਤਾਂ, ਉਹਨਾਂ ਨੇ ਤਾਂ ਅੱਖਾਂ ਬੰਦ ਕੀਤੀਆਂ ਹੋਈਆਂ ਨੇ। ਲੇਕਿਨ ਅਸੀਂ ਐਪਰੀਸ਼ੀਏਟ ਕਰਦੇ ਹਾਂ ਕਿ ਮਨੁੱਖੀ ਹੱਕਾਂ ਦੇ ਜਿਹੜੇ ਅਲੰਬਰਦਾਰ ਨੇ ਔਰ ਬਾਕੀ ਜਿਹੜੇ ਨਿਊਟਰਲ ਲੋਕ ਜਿਹੜੇ ਸਮਝਦੇ ਨੇ ਕਿ ਭਾਈ ਦੁਨੀਆ ਦੇ ਵਿੱਚ ਜਿਵੇਂ ਮਾਰਟਨ ਲੂਥਰ ਕਿੰਗ ਨੇ ਇਹ ਕਿਹਾ ਸੀ ਕਿ ਇਨਜਸਟਿਸ ਐਨੀਵੇਅਰ ਇਜ਼ ਦਾ ਥ੍ਰੈਟ ਟੂ ਜਸਟਿਸ ਐਵਰੀਵੇਅਰ, ਕਿ ਵੀ ਜੇ ਕਿਤੇ ਵੀ ਅਨਿਆਂ ਹੁੰਦਾ ਹੈ, ਕਿਤੇ ਵੀ ਇਨਜਸਟਿਸ ਹੁੰਦਾ ਹੈ, ਤੇ ਉਹ ਹਰ ਥਾਂ ਦੁਨੀਆ 'ਚ ਜਿਹੜਾ ਹੈ ਉਹ ਜਸਟਿਸ ਨੂੰ ਚੈਲੰਜ ਹੈ। ਇਸ ਲਈ ਉਹ ਭਾਰਤ ਬਾਰੇ ਵੀ ਜੋ ਉੱਥੇ ਚੱਲ ਰਿਹਾ ਮਾਈਨੋਰਟੀਜ਼ ਨਾਲ, ਜਰਨਲਿਸਟਾਂ ਨਾਲ, ਪੋਲੀਟੀਕਲ ਡਾਈਸੈਂਟ ਦੂਜਾ, ਉਸ ਦੇ ਖਿਲਾਫ ਮੈਂ ਦੇਖ ਰਿਹਾ ਕਿ ਪਿਛਲੇ ਪੀਰੀਅਡ ਦੇ ਵਿੱਚ, ਜਿਵੇਂ ਅਸੀਂ ਪਿਛਲੇ ਸੈਗਮੈਂਟ 'ਚ ਗੱਲ ਕਰਕੇ ਹਟੇ ਹਾਂ ਕਿ ਬਿਕਲਿਸ ਬਾਨੋ ਕੇਸ, US ਸਰਫ ਨੇ ਵੀ, ਵਾਸ਼ਿੰਗਟਨ ਪੋਸਟ, ਦੁਨੀਆ ਦੇ ਹੋਰ ਅਦਾਰਿਆਂ ਨੇ ਵੀ, ਔਰਤਾਂ ਦੇ ਹੱਕਾਂ ਦੀਆਂ ਗੱਲ ਕਰਨ ਵਾਲੀਆਂ ਜਥੇਬੰਦੀਆਂ, ਉਹਨਾਂ ਨੇ ਵੀ ਆਵਾਜ਼ ਬੁਲੰਦ ਕੀਤੀ ਹੈ। ਔਰ ਇਸੇ ਤਰ੍ਹਾਂ ਆਰਗੇਨਾਈਜੇਸ਼ਨ ਆਫ ਵਰਲਡ ਪੀਸ ਇੱਕ ਕ੍ਰੈਡੀਬਲ ਗਲੋਬਲ ਉਸ ਦੀ ਰਿਪੋਰਟ ਦੀ ਵੈਲਿਊ ਹੁੰਦੀ ਹੈ। ਉਹਨਾਂ ਨੇ ਜਿਹੜਾ ਤਾਜ਼ਾ ਇਸ ਆਪਣੀ ਇੱਕ ਲਿਖਤ ਦੇ ਵਿੱਚ ਪਿਛਲੇ ਹਫ਼ਤਿਆਂ 'ਚ ਜਿਹੜਾ ਉਹਨਾਂ ਨੇ ਕਿਹਾ, ਦਾ ਵਰਲਡ ਨੀਡਸ ਟੂ ਕਨਫਰੰਟ ਇੰਡੀਆਜ਼ ਹਿਊਮਨ ਰਾਈਟਸ ਰੈਕਡ। ਸੋ ਇਹ ਚੈਲੰਜ ਕੀਤਾ ਉਹਨਾਂ ਨੇ ਦੁਨੀਆ ਨੂੰ ਕਿ ਭਾਈ ਜੋ ਇਹਨਾਂ ਦਾ ਮਨੁੱਖੀ ਹੱਕਾਂ ਦਾ ਘਾਣ ਇਹ ਕਰ ਰਹੇ ਨੇ, ਇਸ ਦੇ ਉੱਤੇ ਇੰਡੀਆ ਨੂੰ ਚੈਲੰਜ ਕਰਨ ਦੀ ਲੋੜ ਹੈ। ਕਾਫੀ ਡੀਟੇਲਡ ਰਿਪੋਰਟ ਹੈ, ਮੈਂ ਉਹਦੇ 'ਚ ਤਾਂ ਨਹੀਂ ਜਾਵਾਂਗੇ, ਪਰ ਉਹਨਾਂ ਨੇ ਬਿਗਨਿੰਗ ਇੱਥੋਂ ਕੀਤੀ ਹੈ ਕਿ ਇੰਡੀਆ ਹੈਜ਼ ਸੀਨ ਏ ਸਟੀਪ ਇਨਕਰੀਜ਼ ਇਨ ਹਿਊਮਨ ਰਾਈਟਸ ਅਬਿਊਜ਼ਸ ਅਗੇਂਸਟ ਇਟਸ ਸਿਟੀਜ਼ਨਸ, which the international community has so far refused to call out. Regardless of its growing military and economic power, India must be held to account if rule of the law and the existing human rights regime are to be universally respected. ਉਹਨਾਂ ਨੇ ਕਿਹਾ ਜੀ ਕਿ ਇਹ ਜੋ ਚੱਲ ਰਿਹਾ ਹੈ ਭਾਰਤ ਦੇ ਵਿੱਚ, ਇਹ ਅਜੇ ਤੱਕ ਕੋਈ ਇਹਨੇ ਨੋਟਿਸ ਨਹੀਂ ਲਿਆ ਜੋ ਹਿਊਮਨ ਰਾਈਟ ਵਾਇਲੇਟ ਕਰ ਰਹੇ ਨੇ, ਕਿ ਭਾਈ ਜਿੰਨਾ ਮਰਜ਼ੀ ਇੰਡੀਆ ਦਾ ਸਟੇਟਸ ਕਿ ਜੀ ਵੱਡੀ ਇਕੋਨਮੀ ਬਣ ਰਹੀ ਹੈ ਜਾਂ ਕਿਸੇ ਦੀ ਸਟ੍ਰੈਟੇਜਿਕ ਨੀਡ ਹੈ, ਲੇਕਿਨ ਇਹਨੂੰ ਇਗਨੋਰ ਨਹੀਂ ਕੀਤਾ ਜਾਣਾ ਚਾਹੀਦਾ। ਔਰ ਫਿਰ ਉਹਨਾਂ ਨੇ ਮੋਦੀ ਦੇ ਉੱਤੇ ਟਾਰਗੇਟ ਕਰਦਿਆਂ ਕਿਹਾ ਕਿ ਸਿੰਸ 2014 ਕੀ ਚੱਲ ਰਿਹਾ ਹੈ ਕਿ ਬਈ ਓਵਰਸੀਨ ਏ ਸਿਸਟਮੈਟਿਕ ਅਟੈਕ on human rights, including freedom of speech via targeting of journalists. The government has used a colonial era sedition law to curtail all forms of dissent, with over 400 cases filed against journalists, opposition politicians and academics since Modi came to power. India is now ranked 150th out of 180 countries under the Reporters Without Borders World Press Freedom Index. ਉਹਨਾਂ ਨੇ ਕਿਹਾ ਵੀ ਜਦੋਂ ਦਾ ਮੋਦੀ ਆਇਆ ਮਰਡਰ ਵੀ ਹੋ ਰਹੇ ਨੇ ਜਰਨਲਿਸਟਾਂ ਦੇ, 400 ਤੋਂ ਜ਼ਿਆਦਾ ਕੇਸ ਬ੍ਰਿਟਿਸ਼ ਪੀਰੀਅਡ ਦਾ ਜਿਹੜਾ ਲਾਅ ਹੈ ਐਂਟੀ ਸੈਡੀਸ਼ਨ ਉਹਦੇ ਥੱਲੇ ਰਜਿਸਟਰ ਨੇ,
ਔਰ ਇਹ ਰਿਪੋਰਟਰ ਸੈਨ ਬਾਰਡਰਸ ਦੀ ਰਿਪੋਰਟ ਮੁਤਾਬਕ ਜੇ ਦੁਨੀਆ ਦੇ ਵਿੱਚ 180 ਮੁਲਕਾਂ ਦਾ ਉਹਨਾਂ ਨੇ ਰਿਪੋਰਟ ਦਿੱਤੀ ਹੈ ਤੇ ਭਾਰਤ ਦਾ ਸ਼ਰਮਨਾਕ 150ਵਾਂ ਰੁਤਬਾ ਹੈ ਜਿਹੜੀ ਮੀਡੀਆ ਦੀ ਫਰੀडम ਹੈ। ਫਿਰ ਉਹਨਾਂ ਨੇ ਡੀਟੇਲ ਦਿੱਤੀ ਹੈ ਕਿ ਕਿਵੇਂ 3 ਜਰਨਲਿਸਟ ਵਰ ਕਿਲਡ ਇਨ 2020 ਇਨਕਲੂਡਿੰਗ ਸ਼ੁਭਮ ਮਨੀ ਤ੍ਰਿਪਾਠੀ ਜਿਹਨੇ ਯੂਪੀ ਦੇ ਵਿੱਚ ਆਇਡੈਂਟੀਫਾਈ ਕੀਤਾ ਸੀ ਕਿ ਉੱਥੇ ਕੀ ਹੋ ਰਿਹਾ। ਫਿਰ ਇਹ ਸਾਰਿਆਂ ਦੇ ਚੱਲਦੇ ਆ ਦਿਸ ਲੈਕ ਆਫ ਜਰਨਲਿਸਟਿਕ ਸੇਫਟੀ ਇਜ਼ ਪਾਰਟਿਕੂਲਰਲੀ ਰੈਲੇਵੈਂਟ in the disputed territory of Jammu and Kashmir। ਫਿਰ ਜੰਮੂ ਕਸ਼ਮੀਰ ਦਾ ਜ਼ਿਕਰ ਹੈ ਜਿੱਥੇ ਫਰੀडम ਆਫ ਪ੍ਰੈਸ ਕੁਚਲੀ ਗਈ ਹੈ। The editor of prominent independent local news site Kashmir Wala Wahid Shah was arrested earlier this year under both the sedition law and UAPA ਕਿ ਉਹਨਾਂ ਔਰ ਇਹਦੇ ਤੇ UN ਨੇ ਵੀ ਉਹਨਾਂ ਦੇ ਸਪੈਸ਼ਲ ਰਿਪੋਰਟਰ ਨੇ ਵੀ ਇਸ ਦੇ ਉੱਤੇ ਬਿਆਨ ਦਿੱਤਾ ਹੈ। ਫਿਰ ਉਹਨਾਂ ਨੇ ਕਿਹਾ ਵੀ ਇਕੱਲਾ ਇਹ ਨਹੀਂ ਹੈ ਇੰਡੀਆ ਆਲਸੋ ਲੀਡਸ ਦਾ ਵਰਲਡ ਇਨ ਨੰਬਰ ਆਫ ਇੰਟਰਨੈਟ ਸ਼ਟਡਾਊਨਸ ਕਿਵੇਂ ਜਿੱਥੇ ਜੀ ਕਰਦਾ ਇੰਟਰਨੈਟ ਸ਼ਟਡਾਊਨ ਕਰ ਦਿੰਦੇ ਨੇ ਵਿਦ ਅਥਾਰਟੀਜ਼ ਯੂਜ਼ਿੰਗ ਥੀਸ ਸ਼ਟਡਾਊਨਸ ਟੂ ਪ੍ਰੀਵੈਂਟ ਅਨਰੈਸਟ। ਔਰ ਇਹ ਸਾਰੇ ਦੇ ਨਾਲ ਹਿਊਮਨ ਰਾਈਟਸ ਵਾਚ ਨੇ ਕਿਹਾ ਵੀ 71 ਸ਼ਟਡਾਊਨਸ 2021 'ਚ ਹੋਏ ਨੇ ਜਿਨ੍ਹਾਂ 'ਚ 51 ਇਕੱਲੇ ਜੰਮੂ ਕਸ਼ਮੀਰ 'ਚ ਹੋਏ। ਫਿਰ ਕਿ ਜਿਹੜੇ ਲਾਅ ਨੇ ਐਂਟੀ ਡਾਈਸੈਂਟ ਇਹ ਮੈਨੂੰ ਵੀ ਨਹੀਂ ਸੀ ਪਤਾ ਕਿ ਭਾਈ ਕਿਵੇਂ ਇਹਨਾਂ ਨੇ ਇੰਟਰਨੈਸ਼ਨਲ ਲਾਅ ਜਿਹੜੇ ਨੇ ਉਹਨਾਂ ਦੇ ਉੱਤੇ ਦਸਤਖਤ ਨਹੀਂ ਕੀਤੇ ਹੋਏ ਔਰ ਉਹਦੇ 'ਚ ਉਹਨਾਂ ਨੇ ਇਸ ਨੂੰ ਪੁਆਇੰਟ ਆਊਟ ਕੀਤਾ ਕਿ ਵੀ ਜਿਹੜੇ ਨੇ ਉਹਨਾਂ ਨੇ ਇੱਕ ਮੈਗਨਸਕੀ ਲੈਜਿਸਲੇਸ਼ਨ ਹੈ ਇਹ ਉਹਨਾਂ ਨੇ ਵੈਸੇ ਅਮਰੀਕਾ ਔਰ ਆਸਟ੍ਰੇਲੀਆ ਨੂੰ ਕਿਹਾ ਕਿ ਤੁਸੀਂ ਇਹਦੇ ਥੱਲੇ ਇਹਨਾਂ ਤੇ ਇੰਡੀਆ ਤੇ ਕਾਰਵਾਈ ਕਰ ਸਕਦੇ ਹੋ ਕਿਉਂਕਿ ਇੰਡੀਆ ਨੇ ਦਾ ਇੰਟਰਨੈਸ਼ਨਲ ਕਮਿਟੀ ਸ਼ੁੱਡ ਆਲਸੋ ਪ੍ਰੈਸ਼ਰ ਇੰਡੀਅਨ ਗਵਰਨਮੈਂਟ ਟੂ ਵਾਕ ਦਾ ਟਾਕ ਔਨ ਹਿਊਮਨ ਰਾਈਟਸ। ਕਰੰਟਲੀ ਇੰਡੀਆ ਇਜ਼ ਨਾਟ ਸਿਗਨੇਟਰੀ ਟੂ ਦਾ ਕਮੇਟੀ ਅਗੇਂਸਟ ਟਾਰਚਰ। ਹੁਣ ਜਿਹੜੀ ਕਮੇਟੀ ਅਗੇਂਸਟ ਟਾਰਚਰ ਦਾ ਹੈ ਉਹਦੇ 'ਤੇ ਵੀ ਇੰਡੀਆ ਨੇ ਸਾਈਨ ਨਹੀਂ ਕੀਤੇ ਐਂਡ ਦਾ ਕਮੇਟੀ ਦਾ ਐਲੀਮੀਨੇਸ਼ਨ ਆਫ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਇਹ UN ਕਨਵੈਨਸ਼ਨ 'ਤੇ ਵੀ ਇਹਨਾਂ ਨੇ ਸਾਈਨ ਨਹੀਂ ਕੀਤੇ ਹੋਏ। ਕਮੇਟੀ ਅਗੇਂਸਟ ਟਾਰਚਰ ਕਮੇਟੀ ਅਗੇਂਸਟ ਐਲੀਮੀਨੇਸ਼ਨ ਆਫ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਔਰ ਦਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਹੁਣ ICC ਹੋਣਾ ਚਾਹੀਦਾ ਹੈ ਕਿ ਜਿਹੜੇ ਕ੍ਰਾਈਮ ਕਰਦੇ ਨੇ ਉਹਨਾਂ ਨੂੰ ਜਵਾਬ ਦੇ ਉਹਦੇ 'ਤੇ ਵੀ ਉਹਨਾਂ ਨੇ ਦਸਤਖਤ ਨਹੀਂ ਕੀਤੇ ਹੋਏ। Therefore it is vital that world leaders pressure the BJP to sign these agreements both to show that the party is serious about its obligations and protect those persecuted or attacked within India ਕਿਉਂਕਿ ਤਿੰਨੋਂ ਹੀ ਨਾ ਉਹਨਾਂ ਨੇ ਟਾਰਚਰ ਦੀ ਕਨਵੈਨਸ਼ਨ ਤੇ ਸਾਈਨ ਕੀਤੇ ਨੇ ਨਾ ਰੇਸ਼ੀਅਲ ਡਿਸਕ੍ਰਿਮੀਨੇਸ਼ਨ ਤੇ ਕੀਤੇ ਨੇ ਨਾ ਹੀ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਤੇ ਔਰ ਉਹਨਾਂ ਨੇ ਫਿਰ ਇਹ ਅਮਰੀਕਾ ਨੂੰ ਦਾ ਕੰਟਰੀਜ਼ ਇਨਕਲੂਡਿੰਗ ਯੂਨਾਈਟਿਡ ਸਟੇਟਸ ਯੂਨਾਈਟਿਡ ਕਿੰਗਡਮ ਆਸਟ੍ਰੇਲੀਆ already have measures in place to achieve this through Magnitsky legislation which allows governments to freeze the assets and implement travel bans of individuals in other countries who are involved in human rights abuse। ਉਹਨੇ ਕਿਹਾ ਵੀ ਜੇ ਸੱਚਮੁੱਚ ਅਮਰੀਕਾ ਆਸਟ੍ਰੇਲੀਆ UK ਇੰਟਰਸਟਿਡ ਨੇ ਹਿਊਮਨ ਰਾਈਟਸ ਉਹਨਾਂ ਨੂੰ ਕੋਈ ਇੰਡੀਆ ਦੇ ਉੱਤੇ ਓਵਰਆਲ ਸੈਂਕਸ਼ਨਸ ਲਾਉਣ ਦੀ ਲੋੜ ਨਹੀਂ ਹੈ। ਇਹ ਮੈਗਨਸਕੀ ਲੈਜਿਸਲੇਸ਼ਨ ਦੇ ਥੱਲੇ ਉਹ ਉਹਨਾਂ ਇੰਡੀਵਿਜੂਅਲਸ ਦੇ ਉੱਤੇ ਪਾਬੰਦੀ ਲਾ ਸਕਦੇ ਨੇ ਜਿਹੜੇ ਕਿ ਹਿਊਮਨ ਰਾਈਟਸ ਐਬਿਊਜ਼ਸ ਦੇ ਵਿੱਚ ਇਨਵੋਲਵ ਨੇ ਔਰ ਉਹਨਾਂ ਦੇ ਅਕਾਊਂਟ ਫਰੀਜ਼ ਕਰ ਸਕਦੇ ਨੇ ਜਿਵੇਂ ਰਸ਼ੀਆ ਦੇ ਮਾਮਲੇ 'ਚ ਅਮਰੀਕਾ ਨੇ ਕੀਤਾ ਜਾਂ ਉਸ ਤੋਂ ਪਹਿਲਾਂ ਈਰਾਨ ਦੇ ਮਾਮਲੇ ਦੇ ਵਿੱਚ ਕੀਤਾ ਸੀ। ਸੋ ਕੁੱਲ ਮਿਲਾ ਕੇ ਅਸੀਂ ਇਹ ਦੇਖ ਰਹੇ ਕਿ ਦੁਨੀਆ ਦੇ ਵਿੱਚ ਅੱਗੇ ਤਾਂ ਸੀ ਕਿ ਜੀ ਇੰਡੀਆ ਜੋ ਕਰ ਰਿਹਾ ਦੇਖੋ ਬਾਹਰਲਿਆਂ ਨੂੰ ਪਤਾ ਹੀ ਨਹੀਂ ਹੈ ਵੀ ਕੀ ਕਰ ਰਹੇ ਨੇ ਪਰ ਹੁਣ ਜਦੋਂ ਇਸ ਲੈਵਲ ਦੀਆਂ ਰਿਪੋਰਟਸ ਆਰਗੇਨਾਈਜੇਸ਼ਨ ਆਫ ਵਰਲਡ ਪੀਸ ਦੀ ਕਾਫੀ ਡੀਟੇਲਡ ਉਹਨਾਂ ਨੇ ਬ੍ਰੇਕਅਪ UP ਦੇ ਵਿੱਚ ਕਿੰਨੇ ਕੇਸ ਨੇ ਉਸ ਦੀ ਉਹਨਾਂ ਨੇ ਬੜੀ ਡੀਟੇਲ ਦੇ ਵਿੱਚ ਕਿਹਾ ਵੀ ਕਿੰਨੇ ਉਹਨਾਂ ਨੇ BJP ਲੀਡਰਸ ਹੈਵ ਆਲਸੋ ਮੇਡ ਪਬਲਿਕ ਸਟੇਟਮੈਂਟਸ ਵਿਲੀਫਾਈਂਗ ਮਾਈਨੋਰਿਟੀ ਗਰੁੱਪਸ ਐਨਕਰੇਜਿੰਗ ਹਿੰਦੂ ਨੈਸ਼ਨਲਿਸਟ ਗਰੁੱਪਸ ਟੂ ਟੇਕ ਅਪ ਟੂ ਵਾਇਲੈਂਸ ਔਨ ਦਾ ਗਵਰਨਮੈਂਟਸ ਬਿਹਾਫ ਕਿ ਇੰਨੀ ਨਫ਼ਰਤ ਫੈਲਾਈ ਹੋਈ ਹੈ ਗਵਰਨਮੈਂਟ ਦੇ ਲੀਡਰ ਬਿਆਨ ਦਿੰਦੇ ਨੇ ਜਿਹੜਾ ਭੀੜਾਂ ਨੂੰ ਉਕਸਾਉਣ ਲਈ ਹੁੰਦਾ ਕਿ ਉਹ ਮਾਈਨੋਰਿਟੀਜ਼ ਦੇ ਖਿਲਾਫ ਜਿਹੜਾ ਉਹ ਵਾਇਲੈਂਸ ਕਰਨ ਔਰ ਇਸੇ ਤਰ੍ਹਾਂ ਉਹਨਾਂ ਨੇ ਕਿਹਾ BJP ਸਪੋਰਟਰਸ ਵਰ ਇੰਪਲੀਕੇਟਡ ਇਨ ਕਮਿਊਨਲ ਐਂਡ ਕਾਸਟ ਬੇਸਡ ਵਾਇਲੈਂਸ ਇਨ ਦਿੱਲੀ ਐਂਡ ਮਹਾਰਾਸ਼ਟਰ ਇਨ 2018। ਫਿਰ ਦਲਿਤ ਤੇ ਆਦੀਵਾਸੀਆਂ ਦੀ ਗੱਲ ਹੈ ਐਮਨੈਸਟੀ ਇੰਟਰਨੈਸ਼ਨਲ ਦੀ ਰਿਪੋਰਟ ਨੂੰ ਕੋਟ ਕੀਤਾ ਹੋਇਆ ਅਕੋਰਡਿੰਗ ਟੂ ਐਮਨੈਸਟੀ ਇੰਟਰਨੈਸ਼ਨਲ more than 50,000 crimes against caste and 8,272 against tribes were reported in 2020। ਸਿਰਫ ਇੱਕ ਸਾਲ ਦੇ ਵਿੱਚ ਔਰ 2020 ਉਹ ਸਾਲ ਹੈ ਜਦੋਂ ਕੋਵਿਡ ਫੁੱਲ ਸਕੇਲ ਅਟੈਕ ਹੋ ਜਾਂਦਾ ਮਈ ਜੂਨ ਤੱਕ ਪਹੁੰਚਦੇ ਆ। ਇਹ ਐਮਨੈਸਟੀ ਕਹਿੰਦੀ ਹੈ ਕਿ ਭਾਈ
50,000 ਕ੍ਰਾਈਮ ਜਿਹੜੇ ਨੇ ਉਹ ਸ਼ਡਿਊਲ ਕਾਸਟ ਦੇ ਅਗੇਂਸਟ ਤੇ 8,272 ਜਿਹੜੇ ਨੇ ਉਹ ਸ਼ਡਿਊਲ ਟ੍ਰਾਈਬਸ ਦੇ ਅਗੇਂਸਟ ਕਮਿਟ ਕੀਤੇ ਗਏ। These numbers don't include cases of sexual violence perpetuated against women by men in higher caste, the victims of which are also prevented from accessing public service। ਉਹਨਾਂ ਨੇ ਕਿਹਾ ਇਹਦੇ 'ਚ ਉਹ ਸੈਕਸ਼ੂਅਲ ਕ੍ਰਾਈਮ ਇਨਵੋਲਵ ਜਿਹੜੇ ਨੇ ਉਹ ਇਨਕਲੂਡਡ ਨਹੀਂ ਨੇ, ਜਿਹੜੇ ਕਿ ਉੱਚੀ ਜ਼ਾਤ ਵਾਲਿਆਂ ਵੱਲੋਂ ਕੀਤੇ ਜਾਂਦੇ ਨੇ। ਸੋ ਅਸੀਂ ਸ਼ੁਕਰੀਆ ਹੀ ਕਰ ਸਕਦੇ ਹਾਂ ਆਰਗੇਨਾਈਜੇਸ਼ਨ ਆਫ ਵਰਲਡ ਪੀਸ ਦਾ, ਜਾਂ ਜਿਹੜੀਆਂ ਪਬਲੀਕੇਸ਼ਨਸ USF ਜਾਂ ਵਾਸ਼ਿੰਗਟਨ ਪੋਸਟ ਇਹ ਹੌਸਲਾ ਕਰ ਰਹੇ ਨੇ ਕਿ ਭਾਰਤ ਦੇ ਸਾਰੇ ਨੂੰ ਜਿਹੜਾ ਉਹ ਐਕਸਪੋਜ਼ ਕਰ ਰਹੇ ਨੇ। ਪਰ ਜਿੱਥੇ ਇਹ ਆ ਜਾਂਦਾ ਹੈ ਕਿ ਭਾਈ ਮੁਲਕਾਂ ਦੇ ਆਪਣੇ ਇੰਟਰਸਟ, ਆਪਣੀ ਇਕੋਨਮੀ ਜਾਂ ਆਪਣੇ ਵੈਸਟਡ ਇੰਟਰਸਟ ਦੇ ਨਾਂ ਥੱਲੇ ਕਿਤੇ ਹੋਰ ਜੁੜੇ ਹੋਏ ਨੇ, ਉੱਥੇ ਫਿਰ ਅੱਖਾਂ ਦੇਖਣ ਤੋਂ ਅਣਦੇਖਿਆ ਕਰ ਦਿੰਦੀਆਂ ਨੇ, ਕੰਨ ਸੁਣਨ ਤੋਂ ਅਣਸੁਣੇ ਹੋ ਜਾਂਦੇ ਨੇ, ਔਰ ਉਸ ਕਿਸਮ ਦੀ ਸੁਸਾਇਟੀ ਫਿਰ ਅੱਗੋਂ ਜਿਹੜੀ ਹੈ ਉਹ ਕਿਸ ਹੱਦ ਤੱਕ ਜਾ ਕੇ ਡਿੱਗੇਗੀ। ਕੁੱਲ ਇਨਸਾਨੀਅਤ 'ਚ ਅਸੀਂ ਦੇਖ ਰਹੇ ਹਾਂ ਕਿ ਥਰਡ ਕਲਾਸ ਲੀਡਰ ਅੱਗੇ ਨੇ, ਉਹੀ ਨਫ਼ਰਤੀ ਮਾਹੌਲ, ਉਹੀ ਰੇਸਿਜ਼ਮ ਇਸ ਮੁਲਕ 'ਚ ਵੀ ਅਸੀਂ ਦੇਖ ਰਹੇ ਹਾਂ, ਅਕ੍ਰੋਸ ਯੂਰਪ ਵੀ ਦੇਖ ਰਹੇ ਹਾਂ। ਬੁੱਧਿਸਟ ਮੁਲਕ ਜਿੱਥੇ ਜਿਹੜੇ ਬੁੱਧ ਨੇ ਪੀਸ ਦਾ ਸੁਨੇਹਾ ਦਿੱਤਾ, ਤੁਸੀਂ ਰੋਹਿੰਗਿਆ ਮੁਸਲਮਾਨਾਂ ਦੇ ਹਵਾਲੇ ਨਾਲ, ਬਰਮਾ ਨੇ ਕੀ ਕੀਤਾ, ਮਿਆਂਮਾਰ ਨੇ ਆਪਣੇ ਰੋਹਿੰਗਿਆਂ ਦੇ ਨਾਲ, ਸ਼੍ਰੀਲੰਕਾ ਦੇ ਬੌਧੀਆਂ ਨੇ ਕੀ ਕੀਤਾ ਮੁਸਲਮਾਨਾਂ ਦੇ ਨਾਲ ਔਰ ਤਾਮਿਲਾਂ ਦੇ ਨਾਲ, ਔਰ ਹਿੰਦੂਤਵੀ ਸਿਸਟਮ ਜਿੱਥੇ 1 ਬਿਲੀਅਨ 500 ਮਿਲੀਅਨ ਲੋਕ ਅੱਜ ਕਿਸ ਕਿਸਮ ਦੇ ਜ਼ਾਬਰ ਹਾਕਮ ਜਿਨ੍ਹਾਂ ਦੀ ਆਈਡੀਓਲੋਜੀ ਨਫ਼ਰਤ ਦੇ ਉੱਤੇ ਬੇਸਡ ਹੈ, ਉਹਨਾਂ ਦੇ ਕੋਲ ਪਾਵਰ ਹੈ। ਪਰ ਅਸੀਂ ਫਿਰ ਵੀ ਜਿਹੜਾ ਸੱਚ ਦੀ ਆਵਾਜ਼ ਚੁੱਕਦਾ ਹੈ, ਅਸੀਂ ਗੁਰੂ ਨਾਨਕ ਦੇ ਸਿੱਖ ਹੋਣ ਦੇ ਨਾਤੇ ਜਿਹੜੇ ਬਾਬੇ ਨਾਨਕ ਨੇ ਉਸ ਧਰਤੀ ਦੇ ਉੱਤੇ ਇਨਸਾਨੀ ਹਕੂਕਾਂ ਦੀ ਆਵਾਜ਼ ਚੁੱਕਦੇ ਆ। ਇਹ ਫਰਮਾਇਆ ਸੀ ਕਿ ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣਾਏ ਸੀ ਸੱਚ ਕੀ ਬੇਲਾ। ਸੋ ਅਸੀਂ ਵੀ ਸੱਚ ਦੇ ਪਾਂਧੀ ਇਹ ਸਾਰੇ ਸੱਚ ਬੋਲਣ ਵਾਲਿਆਂ ਨੂੰ ਆਪਣੇ ਕਾਫਲੇ ਦੇ ਵਿੱਚ ਵੀ ਵੈਲਕਮ ਕਰਦੇ ਹਾਂ ਤੇ ਅਸੀਂ ਇਹਨਾਂ ਦੇ ਕਾਫਲੇ 'ਚ ਵੀ। ਬਿਲਕੁਲ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਅਥਲੇ ਨੇ ਬ੍ਰੇਕ ਵਿਊਅਰਸ, ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਮਿਲਦੇ ਹਾਂ ਆਫਟਰ ਦਿਸ ਸ਼ਾਰਟ ਬ੍ਰੇਕ।